ਲੱਗਾ ਪੁੱਛਣ ਹੈਰਾਨ ਹੋ ਸੱਜਣ ਮੇਰਾ ਮੇਰੀ ਅੱਖਾਂ ਵਿੱਚ ਵੇਖਦੇ ਸਾਰ ਹੰਝੂ ਨਵੇਂ ਪੀੜੇ ਕਿਸ ਦੇ ਵਿਯੋਗ ਦੀਏ ਅੱਖਾਂ ਕਿਉਂ ਪਰਉਂਦੀਆਂ ਹਾਰ ਹੰਝੂ ਮੈਂ ਫਿਰ ਕਿਹਾ ਸੱਜਣਾ ਕੀ ਦੱਸਾਂ ਯਾਦ ਆਏ ਅੱਜ ਮੈਨੂੰ ਗਮ ਖਾਰ ਹੰਝੂ ਸਮਾਬਿੱਤ ਆਇ ਸੇ ਹੀ ਧਰਤ ਉੱਪਰ ਕਦੇ ਡੁੱਲੇ ਸੰ ਜਿਹੜੇ ਇਕ ਵਾਰ ਹੰਝੂ ਬੇਸ਼ੱਕ ਕਈ ਅਣ ਪੁੱਛੇ ਹੀ ਡੁੱਲ ਜਾਂਦੇ ਅਤੇ ਰੁੜ ਜਾਂਦੇ ਵਿੱਚ ਸੰਸਾਰ ਹੰਝੂ ਅਰਸ਼ ਕੁਰਸ਼ਦਾ ਤਖਤ ਹਿਲਾ ਦਿੰਦੇ ਐ ਪਰ ਕਿਸੇ ਦੇ ਡੁੱਲੇ ਹੋਏ ਚਾਰ ਹੰਝੂ ਆ ਸੱਜਣਾ ਮੈਨੂੰ ਅਜ ਯਾਦ ਆਏ ਹੰਝੂ ਡੁੱਲੇ ਹੋਏ ਉੱਚਦੇ ਪੀਰ ਵਾਲੇ ਇੱਕ ਦਿਨ ਬੈਠੇ ਸਨ ਕੁਦਰਤੀ ਫਰਸ਼ ਉੱਤੇ ਨੀਲੇ ਬਾਣੇ ਤੇ ਹੱਥ ਵਿੱਚ ਤੀਰ ਵਾਲੇ ਦਿਲ ਵਿੱਚ ਸੋਚਦੇ ਪਏ ਸਨ ਪਾਪੀਆਂ ਦੇ ਚਾਲੇ ਕੱਪ ਤੇ ਬੋਲਖੰਡ ਖੀਰ ਵਾਲੇ ਾਰੇ ਅਮਨ ਨੇ ਸਾਫ ਦੇ ਰਾਖਿ ਬੇ ਦੁੱਖ ਨੇ ਜ਼ੁਲਮ ਦੇ ਦਿੱਲੀ ਕਸ਼ਮੀਰ ਵਾਲੇ ਕਿਤੇ ਨਹੀਂ ਸੀ ਆਪਣੇ ਨਾਲ ਬੀਤੀ ਸੋਚਾਂ ਮੂਹ ਤੇ ਨਜ਼ਰ ਪਰ ਆਉਂਦੀਆਂ ਸਨ ਆਹੀ ਹਿੰਦ ਨੇ ਵਾਣੀ ਦਿਆਂ ਦਰਦ ਭਰੀਆਂ ਅੰਦਰੋਂ ਅੰਦਰ ਲੰਬੂ ਪਈਆਂ ਲਾਉਂਦੀਆਂ ਸਨ ਕਿਹਾ ਮਾਹੀ ਹਰ ਕਾਰੇ ਨੇ ਆਣ ਗੁਰਜੀ ਦਾੜਾ ਵਿੱਚ ਸਰਹੰਦ ਦੇ ਕਹਿਰ ਹੋਇਆ ਰੋਣ ਲੱਗ ਪਈ ਜ਼ਮੀ ਅਸਮਾਨ ਦੋਵੇਂ ਜਦੋਂ ਕਹਿਰੇ ਚਿੱਟੀ ਦੁਪਹਿਰ ਹੋਇਆ ਜਿਨਾ ਰਾਹੀ ਮੈਂ ਗਿਆ ਤੇ ਫੇਰ ਆਇਆ ਨਗਰ ਨਗਰ ਮਾਤਮ ਸ਼ਹਿਰ ਸ਼ਹਿਰ ਹੋਇਆ ਦਸ ਗੁਰੂ ਜੀ ਹਾਲ ਕੀ ਦਰਦ ਵਾਲਾ ਸੁਣ ਕੇ ਗੱਲ ਨਾ ਪਲ ਪੀਠੇਰ ਹੋਇਆ ਮਿਲੇ ਮਾਤਾ ਜੀ ਨਹੀਂ ਮੈਂ ਟੁੰਡ ਥੱਕਾ ਨਾਹੀ ਮਿਲੇ ਹਨ ਨਾ ਉਹ ਹਾਲ ਤੇਰੇ ਨਾਹੀ ਮਿਲਣਗੇ ਐਸੇ ਉਹ ਗਮ ਹੋਗੇ ਦੋਵੇਂ ਕਈ ਕਰੋੜ ਦੇ ਲਾਲ ਤੇਰੇ ਮਾਹੀ ਆਖਦਾ ਗਿਆ ਹੋ ਰਹੇ ਸੁਣਦੇ ਤੀਰ ਕਲਮ થી ਕੁਝ ਬਣਾਉਂਦੇ ਰਹੇ ਦਰਦੀ ਦੁਖੀ ਗਰੀਬਾਂ ਦੇ ਰੱਬ ਜਾਣੇ ਦਿਲ ਵਿੱਚ ਕੀ ਕੁਝ ਸੋਚਾ ਦੜਾਉਂਦੇ ਰਹੇ ਕਿਹਨੂੰ ਬਖਸ਼ਦੇ ਤੇ ਕਿਹਨੂੰ ਬੰਨਦੇ ਰਹੇ ਕਿਸ ਦੇ ਉੱਤੇ ਕੀ ਹੁਕਮ ਚੜਾਉਂਦੇ ਰਹੇ ਦਿਆਵਾਨ ਹਾਕਮ ਜਦੋਂ ਲਿਖੇ ਫਾਂਸੀ ਰੰਗ ਹੀ ਹੋ ਜੇ ਮੁਖ ਤੇ ਆਉਂਦੇ ਰੇ ਬੂਟਾ ਕਾਹੀ ਦਾ ਗਿਆ ਢੋਲ ਪੁੱਟਿਆ ਬੋਲ ਓਦੋਂ ਹੀ ਉਹਨਾਂ ਦੇ ਖੁੱਲ ਪਏ ਸੀ ਬੋਲੇ ਜ਼ਲਮ ਜ਼ੁਲਮ ਦੀ ਜੜ ਅੱਜ ਗਈ ਪੁੱਟੀ ਨਾਲੇ ਅੱਖੀਆਂ 'ਚ ਹੰਝੂ ਦੋ ਢੱਲ ਪਏ ਸੀ ਹੰਝੂ ਆਸ਼ਕਾਂ ਦੇ ਡਾਡੇ ਦਰਦ ਵਾਲੇ ਵਿੱਚ ਜੰਗਲਾਂ ਕੀਰਨੇ ਪਾ ਜਾਂਦੇ ਹੰਝੂ ਮਾਵਾں ਦੇ ਡਾਡੇ ਪਿਆਰ ਵਾਲੇ ਕਈ ਪੱਥਰਾਂ ਤਾਈਂ ਰੁਵਾ ਜਾਂਦੇ ਹੰਝੂ ਕਈ ਬੀਮਾਰ ਦੁਖ ਯਾਰਾਂ ਦੇ ਵਗ ਜਿਮੀ ਤੇ ਵਾਂਗਦਰਿਆ ਜਾਂਦੇ ਕਈ ਹੰਝੂ ਸੰਸਾਰ ਤੇ ਜਦੋਂ ਵਗਦੇ ਨਦੀਆਂ ਲਹੂ ਦੀਆਂ ਇੱਥੇ ਵਹਾ ਜਾਂਦੇ ਲੱਖਾਂ ਵਾਗ ਜ਼ਮੀਨ ਵਿੱਚ ਰੋਲਣ ਹੰਝੂ ਆਪੋ ਆਪਣੀ ਗਰਜ ਤੇ ਕਾਰ ਵਾਲੇ ਚੱਲੇ ਜਾਣ ਨਾ ਤਰਤ ਸ਼ਮਾਨ ਕੋਲੋਂ ਹੰਝੂ ਡੋਲਣ ਜਦ ਕਦੀ ਉਪਕਾਰ ਵਾਲੇ ਜਿਨ੍ਹਾਂ ਅੱਖੀਆਂ ਵਿੱਚ ਨਾ ਆਏ ਹੰਝੂ ਪਿਆਰੇ ਪਿਤਾ ਜੀ ਦਿੱਲੀ ਪਿਜਵਾਨ ਵੇਲੇ ਜਿਨ੍ਹਾਂ ਅੱਖੀਆਂ ਵਿੱਚ ਨਾ ਆਏ ਹੰਝੂ ਪਿਆਰੇ ਸਾਥੀਆਂ ਦੇ ਛੱਡ ਜਾਣ ਵੇਲੇ ਜਦੋਂ ਪੂਰੇ ਆਨੰਦ ਨੂੰ ਪਿਆ ਛੱਡਣਾ ਮੱਚੇ ਹੋਏ ਉਸ ਭਾਰੀ ਕਮਸਾਣ ਵੇਲੇ ਜਿਨ੍ਹਾਂ ਅੱਖੀਆਂ ਵਿੱਚ ਨਾ ਆਏ ਹੰਝੂ ਖੇਰੂ ਖੇਰੂ ਪਰਿਵਾਰ ਹੋ ਜਾਣ ਵੇਲੇ ਹੰਝੂ ਮੂਰਨਾ ਏ ਚਮਕੌਰ ਵਿੱਚ ਵੀ ਹੱਥੀ ਤੋਰੇਗਾ ਬੇਟੇ ਅਖੀਰ ਵੇਲੇ ਉਹਨਾਂ ਅੱਖੀਆਂ ਚੋਂ ਅੱਜ ਡੁੱਲ ਪਏ ਨੇ ਹੰਝੂ ਵੈਰੀ ਦੇ ਲਖਣ ਤੱਕ ਦੀਰ ਵੇਲੇ ਦਿਆ ਧਰਮ ਦੇ ਹੈਣੇ ਦੋ ਕਤਰੇ ਹੰਝੂ ਇਹ ਜੇ ਨਿਤ ਨਿਤ ਡੁੱਲਦੇ ਨਹੀਂ ਮੋਲੇ ਨਾਂ ਦਾ ਪਾਏ ਸਰਾਫ ਕਿਹੜਾ ਇਹ ਤਾਂ ਮੋਤੀਆਂ ਨਾਲ ਵੀ ਤੁਲਦੇ ਨਹੀਂ ਸਦਾ ਲਿਸ਼ਕਦੇ ਰਹਿਣੇ ਨੂਰ ਵਾਂਗੂ ਕੋ ਨੂਰ ਲਖੇ ਨਾਂ ਦੇ ਮੁੱਲ ਦੇ ਨਹੀਂ ਪੁੱਲ ਜਾਮ ਦੇ ਪ੍ਰੇਮੀ ਪਿਆਰਿਆਂ ਨੂੰ ਇਹ ਹੰਝੂ ਹਨ ਕਰਿ ਜੋ ਪੁੱਲ ਦੇ ਨਹੀਂ ਆਓ ਦੱਸਿਏ ਸਜਣੋ ਤੁਸਾਂ ਤਾਈਂ ਇਹਨਾ ਹੰਝੂਆਂ ਦੇ ਕੀ ਕੁਰ ਮੁੱਲ ਪੈਂਦੇ ਜਿਸੇ ਘੜੀ ਜਿਸ ਪਾਲੇ ਯਾਦ ਆਉਂਦੇ ਹੰਝੂ ਦਰਦ ਦੇ ਆਪੇ ਹੀ ਡੁੱਲ ਪੈਂਦੇ ਇਹੋ ਹੰਝੂ ਹਨ ਜਿਨ੍ਹਾਂ ਫੜ ਬਾਰ ਆਂਦਾ ਜਾ ਕੇ ਗੁਫਾ ਵਿੱਚ ਦੜੇ ਮੈ ਰਾਕੀਆਂ ਨੂੰ ਇਹਨਾਂ ਹੰਝੂਆਂ ਵਿੱਚ ਮੈਦਾਨ ਆਂਦਾ ਜੱਟਾਂ ਕਿਰਤੀਆਂ ਤੇ ਤੇ ਆਗੀਆਂ ਨੂੰ ਇਹਨਾਂ ਹੰਝੂਆਂ ਹੀ ਘਰੋਂ ਮੋੜ ਆਂਦਾ ਜੀਵਨ ਕੋਲ ਤੋਂ ਹੋ ਗਏ ਬਾਗੀਆਂ ਨੂੰ ਕਰਕੇ ਇਕੱਠਿਆਂ ਧਰਮ ਦਾ ਪੇੜ ਬੱਦਾ ਸੱਬੇ ਸ਼ਕਤੀਆਂ ਸੁੱਤੀਆਂ ਜਾਗੀਆਂ ਨੂੰ ਇਹਨਾ ਹੰਝੂਆਂ ਉਹ ਕਮਸਾਣ ਕੀਤੇ ਨਾ ਉਹ ਜ਼ੁਲਮ ਨਾ ਉਹ ਸਰਹਿੰਦ ਰਹਿ ਗਈ ਚਰਚੇ ਹੰਝੂਆਂ ਦੇ ਰਹਿ ਗਏ ਜੱਗ ਉੱਤੇ ਸਦਾ ਦਰਦ ਵਾਲੀ ਜਿਉਂਦੀ ਜਿੰਦ ਰਹਿ ਗਈ